ਸਲਾਮੁਅਲੈकुम ਸਰ। ਗੱਲ ਇਹ ਹੈ ਕਿ ਅਸੀਂ ਆ ਗਏ ਜੀ ਅੱਜ ਕਦੀਰ ਸੈਨ ਵਪਾਰੀ ਹੈ, ਛੋਟਾ ਭਾਈ ਹੈ। ਇਹ ਜੀ ਡੰਗਰ ਨੇ ਉਹਦੇ, ਠੀਕ ਹੈ। ਅੱਗੇ ਆ ਗਈ ਹੈ ਗਾਂ ਜੀ, 2 ਗਾਵਾਂ ਜੀ, ਤੇ ਇਹਦਾ ਜੀ ਹੈ ਬੱਚਾ ਜੀ, ਠੀਕ ਹੈ। ਮਾਸ਼ਾਅੱਲਾ ਬੱਚਾ भी सोहना है। ਅੱਗੇ ਆ ਗਿਆ ਜੀ ਇਹ ਕੱਟਾ, ਨਾਲ ਆ ਗਈਆਂ ਜੀ 2 ਮੱਝਾਂ, ठीक है। कल हफ्ता मंडी ला के आया, बेच बचा आया डंगर ने जी दे, ठीक है। कदीर सैन का डंगर वेखना है।